ਤਰਨ ਤਾਰਨ ਦੇ ਪਿੰਡ ਛਾਪੜੀ ਸਾਹਿਬ ਵਿਖੇ ਸਹੁਰਿਆਂ ਵੱਲੋਂ ਜਵਾਈ ਨੂੰ ਘਰ ਬੁਲਾ ਕੇ ਮਾਰਕੁੱਟ ਕਰਨ ਤੋਂ ਬਾਅਦ ਜੇਲ੍ਹ ਭੇਜ ਦਿੱਤਾ ਹੈ, ਜਿਸ 'ਤੇ ਲੜਕੇ ਦੇ ਪਰਿਵਾਰ ਨੇ ਕਿਹਾ ਕਿ ਸਾਡਾ ਲੜਕਾ ਗੁਰਵਿੰਦਰ ਸਿੰਘ ITI 'ਚ ਅਧਿਆਪਕ ਹੈ ਅਤੇ ਉਹ ਸ਼ਾਮ ਨੂੰ ਘਰ ਆ ਰਿਹਾ ਸੀ, ਜਿਸ ਨੂੰ ਉਸਦੇ ਸਹੁਰਾ ਪਰਿਵਾਰ ਨੇ ਧੋਖੇ ਨਾਲ ਘਰ ਬੁਲਾ ਕੇ ਮਾਰਕੁਟਾਈ ਕਰਨ ਤੋਂ ਬਾਅਦ ਸਾਸੀ ਸ਼ਹਿ 'ਤੇ ਝੂਠਾ ਮਾਮਲਾ ਦਰਜ ਕਰਵਾ ਕੇ ਜੇਲ੍ਹ ਭੇਜ ਦਿੱਤਾ ਹੈ। ਆਪਣਾ ਗੁਰਵਿੰਦਰ ਸਿੰਘ ਅਤੇ ਜੀ ਇਹਨਾਂ ਦਾ ਦੋਵਾਂ ਦਾ ਝਗੜਾ ਚੱਲਦਾ ਸੀ ਅਤੇ ਇਹਨਾਂ ਦਾ ਪਿੱਛੇ ਬਾਬਾ ਕੇਸ ਕੂਸ ਵੀ ਹੋਇਆ ਸੀ। ਹੁਣ ਜੀ ਠੀਕ ਠਾਕ ਸੀ, ਅਸੀਂ ਕੋਈ ਗੱਲ ਹੀ ਨਹੀਂ ਆ, ਪਰ ਹੁਣ ਇਹਨਾਂ ਨੇ ਉਹਨੂੰ ਕਪੂਰਥਲਿਓਂ ਆਉਂਦੇ ਨੂੰ ਪਤਾ ਨਹੀਂ ਇਹਨਾਂ ਕਿੱਦਾਂ ਸੱਦਿਆ ਉਹਨੂੰ, ਸੱਦ ਕੇ ਅਤੇ ਇਹਨਾਂ ਨੇ ਬੱਚੇ ਨੂੰ ਕੁੱਟਮਾਰ ਕਰਕੇ ਅਤੇ ਬੱਚੇ ਨੂੰ ਥਾਣੇ ਫੜਾਤਾ ਵਾ ਗੁਰਵਿੰਦਰ ਸਿੰਘ ਨੂੰ ਜੀ। ਥਾਣੇ ਵਾਲੇ ਫੜ ਕੇ ਲੈ ਗਏ ਜੀ ਅਤੇ ਉੱਥੇ ਇਹਨਾਂ ਨੇ ਪਰਚਾ ਦਰਜ ਕਰਾਤਾ ਵਾ ਜੀ, ਅਤੇ ਧੱਕਾ ਬਹੁਤ ਜੀ ਕੀਤਾ ਆ ਸਹੁਰਿਆਂ ਨੇ ਜੀ, ਸਾਲਿਆ ਇਹਦਿਆਂ ਨੇ, ਸਹੁਰੇ ਨੇ ਇਹਦੇ ਨਾਲ ਬੱਚੇ ਨਾਲ ਧੱਕਾ ਕੀਤਾ ਜੀ ਬਹੁਤ, ਅਤੇ ਵਿਆਹ ਹੋਏ ਨੂੰ 4 ਕੁ ਸਾਲ ਹੀ ਹੋ ਗਏ, 4 ਸਾਢੇ 4 ਜੀ। ਜੀ ਆਪਣੇ ਖਡੂਰ ਸਾਹਿਬ ਦਾ ਹੈਗਾ MLA ਸਾਹਿਬ ਜੀ ਰਮਨਜੀਤ ਸਿੰਘ ਜੀ, ਉਹਨੇ ਸਾਰਾ ਕੰਮ ਉਹਨੇ ਕਰਵਾਇਆ ਜੀ, ਸਹੁਰਿਆਂ ਉਹਦੀ ਸਹਿ 'ਤੇ ਸਾਰਾ ਕੰਮ ਹੋਇਆ ਜੀ, ਸਾਰਾ ਉਹਨੇ ਕਰਵਾਇਆ ਜੀ। ਅਸੀਂ ਉਹਦੇ 'ਤੇ ਪਰਚਾ ਦਰਜ ਕੀਤਾ ਜੀ, ਉਹ ਇਨਸਾਫ ਸਾਨੂੰ ਦਵਾਇਆ ਜਾਵੇ, ਝੂਠਾ ਪਰਚਾ ਜੀ ਰੱਦ ਕੀਤਾ ਜਾਵੇ। ਉਧਰ ਲੜਕੇ ਦੇ ਭਰਾ ਨੇ ਕਿਹਾ ਕਿ ਗੁਰਵਿੰਦਰ ਸਿੰਘ ਸਰਕਾਰੀ ਮੁਲਾਜ਼ਮ ਹੈ, ਜਿਸ ਨੂੰ ਉਹਦਾ ਸਹੁਰਾ ਸਰਕਾਰੀ ਨੌਕਰੀ ਤੋਂ ਹਟਾਉਣ ਦੀਆਂ ਧਮਕੀਆਂ ਦੇ ਰਿਹਾ ਹੈ। ਸਾਨੂੰ ਇਨਸਾਫ ਚਾਹੀਦਾ ਹੈ, ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਹੈ। ਉਧਰ ਇਸ ਬਾਤ ਇਹ ਹੋਈ ਹੈ ਵੀ ਗੁਰਵਿੰਦਰ ਸਿੰਘ ਜਿਹੜਾ ਅੱਗੇ ਔਨ ਡਿਊਟੀ ਕਪੂਰਥਲੇ ਤੋਂ ਆ ਰਿਹਾ ਸੀ ਅਤੇ ਉਹਨਾਂ ਦੇ ਸਹੁਰਾ ਸਾਹਿਬ ਜਿਹੜੇ ਸਤਪਾਲ ਸਿੰਘ, ਉਹਨਾਂ ਦਾ ਬੇਟਾ ਰਾਮ, ਇੱਕ ਦਾ ਨਾਂ ਆਪਣੇ ਰਾਮ, ਇਹਨਾਂ ਨੇ ਉਹਨੂੰ ਮਾਸਟਰ ਜੀ ਨੂੰ ਸੱਦ ਕੇ ਘਰ ਸੱਦ ਕੇ ਅਤੇ ਉਹਨੂੰ ਪੁਲਿਸ ਤੋਂ ਫੜਾ ਕੇ ਉਹਦੇ ਉੱਤੇ ਝੂਠਾ ਪਰਚਾ ਕਰਾਤਾ, ਜਿਹਦੇ ਵਿੱਚ ਅਸੀਂ ਥਾਣੇਦਾਰ ਨੂੰ ਕਿਹਾ ਵੀ ਸਾਨੂੰ ਸਾਡੇ ਬੰਦੇ ਨਾਲ ਮਿਲਾ, ਉਹਨੇ ਨਹੀਂ ਮਿਲਾਇਆ। ਜਿੰਨੀ ਵੀ ਸ਼ਹਿ ਉਹਨੇ ਇੱਕ 'ਤੇ ਹੱਥ ਮਾਰ ਕੇ ਰਾਮ ਨੇ ਗੱਲ ਕਹੀ ਆ ਕਿ ਜਿੰਨੇ ਚਿਰ ਇਹ ਹਲਕੇ 'ਚ MLA ਰਮਨਜੀਤ ਸਿੰਘ ਸਿੱਕੀ ਆ ਇੱਥੇ ਤਾਂ ਇਸ ਤਰ੍ਹਾਂ ਹੀ ਪਰਚੇ ਤੁਹਾਡੇ 'ਤੇ ਕਰਾਉਣੇ ਆ, ਜਦਕਿ ਸਾਡਾ ਬੰਦਾ ਜਦੋਂ ਡਿਊਟੀ ਤੋਂ ਡੇਲੀ ਆ ਰਿਹਾ ਸੀ, ਡੇਲੀ ਆਉਂਦਾ ਸੀ, ਸਾਨੂੰ ਪਤਾ ਸੀ ਵੀ ਉਹ 6-7 ਵਜੇ ਘਰ ਉਹ ਆ ਜਾਂਦਾ ਸੀ। ਇਹ ਇਲੈਕਸ਼ਨ ਡਿਊਟੀ ਲੱਗੀ ਸੀ ਕਪੂਰਥਲਾ ਦੇ ਵਿੱਚ SDM ਸਾਹਿਬ ਨਾਲ, ਜਦੋਂ ਡਿਊਟੀ ਤੋਂ ਆਉਂਦਿਆਂ ਆਉਂਦਿਆਂ ਸਾਰ ਇਹਨੂੰ ਬੰਦੇ ਨੂੰ ਇਹਨਾਂ ਬੁਲਾ ਲਿਆ, ਉਹ ਚਲੇ ਗਿਆ। ਇੱਕ ਨੰਬਰਦਾਰ ਜੀ ਆ ਆਪਣੇ ਪਿੰਡ ਦਾ ਉੱਧਰ, ਅਸੀਂ ਪ੍ਰਸ਼ਾਸਨ ਨੂੰ ਵੇਖੋ ਅਸੀਂ ਇਹਤੋਂ ਵੱਧ ਅੰਦੋਲਨ ਕਰਾਂਗੇ ਜੀ ਇਸ ਖਿਲਾਫ, ਹੱਕ ਜਿਹੜਾ ਹੱਕ ਆ ਸਾਡਾ ਉਹ ਤਾਂ ਲੈਣਾ ਹੀ ਲੈਣਾ। ਔਨ ਡਿਊਟੀ ਮੁਲਾਜ਼ਮ ਕੋਈ ਬੁਲਟ ਮੋਟਰਸਾਈਕਲ 3 ਦਿਨ 2 ਦਿਨ ਉਹਨਾਂ ਦੇ ਘਰ ਖਲੋਤਾ ਰਿਹਾ। ਉਧਰ ਇਸ ਮਾਮਲੇ ਦੀ ਜਾਂਚ ਕਰ ਰਹੇ ਜਾਂਚ ਅਧਿਕਾਰੀ ਨੇ ਦੱਸਿਆ ਕਿ ਗੁਰਵਿੰਦਰ ਸਿੰਘ ਆਪਣੇ ਸਹੁਰੇ ਗਿਆ ਸੀ ਅਤੇ ਉਸਦਾ ਆਪਣੀ ਸੱਸ ਨਾਲ ਝਗੜਾ ਹੋ ਗਿਆ, ਜਿਸ ਸੰਬੰਧੀ ਮਾਮਲਾ ਦਰਜ ਕਰਕੇ ਉਸਨੂੰ ਜੇਲ੍ਹ ਭੇਜ ਦਿੱਤਾ ਹੈ। ਕੀ ਗੱਲਬਾਤ ਹੋਈ ਮਾਮਲਾ? ਇਹ ਨਾ ਰਾਜਵਿੰਦਰ ਕੌਰ ਨੇ ਸ਼ਿਕਾਇਤ ਕੀਤੀ ਛਾਬੜੀ ਸਾਹਿਬ ਵਾਲੀ ਲੜਕੀ ਆ ਵੀ ਉਹਦੇ ਵਿਆਹ ਨੂੰ 4-4.5 ਸਾਲ ਹੋਏ ਆ ਮੈਰਿਜ ਹੋਏ ਨੂੰ, ਅਤੇ ਉਸ ਦਿਨ ਉਹਦਾ ਘਰ ਵਾਲਾ ਉਹਦੇ ਘਰ ਆਇਆ ਪੇਕੇ ਆਇਆ ਅਤੇ ਉਹਨੇ ਆਣ ਕੇ ਸ਼ਰਾਬ ਪੀਤੀ, ਆਣ ਕੇ ਗਲੀ ਕਲੋਚ ਕੀਤਾ ਅਤੇ ਉਹਦੀ ਮਾਂ ਨੂੰ ਆਪਣੀ ਸੱਸ ਨੂੰ ਉਹਨੇ ਧੱਕੇ ਧੁੱਕੇ ਮਾਰੇ ਆ ਅਤੇ ਉਹਦੇ ਕਰਕੇ ਉਹਨੂੰ ਸੱਟ ਲੱਗ ਗਈ, ਉਹਦੀ ਇੱਕ ਉਂਗਲ ਫ੍ਰੈਕਚਰ ਹੋ ਗਈ, ਇੱਕ ਪੈਰ ਦੀ ਉਂਗਲ ਫ੍ਰੈਕਚਰ ਹੋ, ਉਹ ਹੁਣ ਦਾਖਲ ਆ। ਉਹਦੇ ਭਾਵ 'ਤੇ ਅਸੀਂ ਉਹਦਾ ਬਿਆਨ ਹਾਸਲ ਕਰਕੇ ਇਹਦੇ ਖਿਲਾਫ਼ ਮੁਕੱਦਮਾ ਦਰਜ ਕੀਤਾ ਜੀ। ਕਿਹੜਾ ਕਿਹੜਾ ਮਾਮਲਾ ਦਰਜ ਹੋਇਆ ਸਰ?
ਇਹਦੇ 'ਤੇ 452 323 506 ਦਾ ਮਾਮਲਾ ਦਰਜ ਹੋਇਆ ਜੀ। ਪਰ ਉਹਨਾਂ ਦੇ ਪਰਿਵਾਰ ਦਾ ਕਹਿਣਾ ਸਰ ਜੋ ਵੀ ਕੁਛ ਕਰਾ ਰਿਹਾ ਵਾ ਵਿਧਾਇਕ ਕਰਾ ਰਹੇ ਨੇ, ਕੋਈ ਸਿੱਖੀ ਦੀ ਸ਼ਹਿ 'ਤੇ ਹੋ ਰਿਹਾ ਵਾ, ਇੱਕ ਮੁਲਜ਼ਮ ਚਲਤਾ ਗਿਆ। ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ ਆ, ਸਾਨੂੰ ਉਹਨਾਂ ਬਿਆਨ ਦਿੱਤਾ, ਉਹਨਾਂ ਦੇ ਸੱਟ ਵੀ ਲੱਗੀ, ਬਾਕੀ ਇਨਵੈਸਟੀਗੇਸ਼ਨ ਜਾਰੀ ਆ, ਇਹਦੇ ਵਿੱਚ ਤਾਂ ਕੋਈ ਗੱਲ ਨਹੀਂ ਆ, ਜੋ ਹੋਏਗਾ ਸੱਚ ਹੋਏਗਾ ਸਾਹਮਣੇ ਆਊਗਾ। ਬੰਦਾ ਕਿੱਥੇ ਹੁਣ? ਬੰਦਾ ਜੇਲ੍ਹ 'ਚ।